इस वेले की वड्डी ते अहम खबर सीएम भगवंत सिंह मान दे नाल जुड़ी हुई सामने आ रही है। सीएम भगवंत सिंह मान जेडे कि पिछले 3 महीने पहला तो ही सत्ता दे उपर काबज होए सी, मुख्यमंत्री पंजाब दे बने सीगे, पहली बार आम आदमी पार्टी की सत्ता दे विच आई सी पार्टी। तो अज वड्डी ते अहम खबर भगवंत सिंह मान दे नाल जुड़ी सामने आ रही है। कल भगवंत सिंह मान चंडीगढ़ दे विच विआह बंधन दे विच बजन जा रहे ने। सो उन्हां दा लाइव पार्टनर कौन होएगा ते विआह समागम किस तरह दा होएगा ते कौन कौन इस विआह समागम विच शामिल होएगा, इह सब जानकारी दे लई मेरे नाल जुड़े ने मेरे सीनियर सहयोगी सुखविंदर सिंह सिद्धू साहब। सिद्धू साहब, की अपडेट है जी इस पूरे मामले बारे? देखो इहदे विच इह लखविंदर जी हैगा कि पंजाब दे मुख्यमंत्री भगवंत सिंह मान कल जिहड़े उह विआह करवाउण जा रहे ने, जिवें कि तुसीं दस ही दित्ता है, और इह बड़ी हैरानी वाली खबर है पंजाब के लोगों की। हैरानी वाली खबर यह नहीं है कि भगवंत सिंह मान जिहड़े वो विआह करवाउण जा रहे हैं, या पहली बारी जिहड़ी गल है, हैरानी यह है कि अचानक इस तरीके भगवंत सिंह मान जिहड़े वो विआह करवाउण जा रहे हैं, क्योंकि भगवंत सिंह मान का यह जिहड़ा दूजा विआह हैगा। और हैरानी लोगों को इस करके भी है कि पहला MLA मंत्रियों के तो विआह होंगे जिहड़े आ वो देखे आ, पर पंजाब के मुख्यमंत्री का विआह मेरे ख्याल से पहली बारी होगा कि कोई पंजाब का मुख्यमंत्री बनने तो बाद इस तरीके जिहड़ा वो विआह करा रहा है। और पता लग गया कि कल भगवंत सिंह मान जिहड़े आ 7 जुलाई नूं जिहड़ा विआह करवाउण जा रहे ने, और मुख्यमंत्री हुंदे आ विआह करवाउण वाले पंजाब दे पहले मुख्यमंत्री होणगे। उहनां दा विआह जिहड़ा डॉक्टर गुरप्रीत कौर दे नाल होणा दस्सिया जा रहा कि कोई डॉक्टर गुरप्रीत कौर करके है जिन्हां दे नाल उहनां दा विआह होया। और पता यह लग्या कि मुख्यमंत्री लई रिश्ता उहनां दी माता अते भैण ने लभिया, और यह भी पता लग्या कि विआह जिहड़ा उह बिल्कुल सादा ते परिवारक मैंबरां लई रख्या गया। पर वड्डी जानकारी यह भी है कि आम आदमी पार्टी के कौमी कन्वीनर ते दिल्ली के मुख्यमंत्री अरविंद केजरीवाल जिहड़े आ उह परिवार के सने इस प्रोग्राम दे विच पहुंच रहे आ। और यह भी दस दें कि भगवंत सिंह मान का जिहड़ा यह दूजा विआह है, तो उन्हां दा पहला जिहड़ा विआह सीगा वह बहुता कामयाब नहीं सी हो सकिया, हालांकि काफ़ी सालां बाद जिहड़ा उन्हां दा तलाक हो गया सीगा। मेरे ख्याल 2015 दे विच जे मैं गलत नहीं तो उन्होंने जिहड़ी पहली पत्नी जिहड़ी इंद्रजीत कौर सी उन्होंने नालों जिहड़ा उन्हां दा तलाक जिहड़ा वह मेरे ख्याल 2015 दे विच जिहड़ा हो चुकिया सी, और उन्होंने पहला बेटा ते बेटी ने और जिहड़े कि पूरी तरीके नाल जवान ने, और साढ़े दर्शकों ने पूरे पंजाब के लोगों ने उदों उन्होंने देखा सी जदों भगवंत सिंह मान होरां ने मुख्यमंत्री की जिहड़ी सहुं चुकनी सी उदों उन्होंने बेटा बेटी उचेचे तौर पर जिहड़े उस समागम दे विच शिरकत करन दे लई पहुंचे सी। और यह बहुत हैरान करन वाली गल इसलिए असीं कह रहे हां क्योंकि अचानक इस तरीके दे नाल मुख्यमंत्री बनन तो बाद भगवंत सिंह मान होरां दा इस तरीके दे नाल विआह करवाउण दा जिहड़ा यह फैसला है यह सब नूं हैरान करन वाला, क्योंकि अचानक कोई भी किसी नूं किसी किस्म की जिहड़ी आ उह भिणक नहीं पई। तो हुण यह दस्सिया जा रहा कि कल भगवंत सिंह मान जिहड़े आ उह विआह करवाउण जा रहे ने, और उन्हां दी भैण अते माता जी ने जिहड़ा यह रिश्ता उन्हां दे लई लभिया, और डॉक्टर गुरप्रीत कौर ने जिन्हां दे नाल भगवंत सिंह मान होणा दा जिहड़ा यह विआह होण जा रहा, और पूर्ण तरीके दे नाल इहनूं जिहड़ा रख्या गया, और समागम जिहड़ा सिर्फ परिवारक मैंबरां दे लई ही रख्या गया, रिश्तेदारां दे लई ही रख्या गया। और नाल यह भी गल है कि अरविंद केजरीवाल जिहड़े आ उह परिवार समेत इस विआह समागम दे विच शिरकत जिहड़ी आ उह कर सकदे आ, इह जिहड़ी जानकारी सानूं साडे तक जिहड़ी आ उह पहुंच रही है जी। पर सर गल ये चर्चावां यह आईया सी जदों CM बने सीगे भगवंत सिंह मान, क्योंकि इन्हां दे बेटा ते बेटी समागम के पहुंचे से, सहु चुक समागम के भी पहुंचे से, तो उदो चर्चावां दे विच ए गल आई सी कि हो सकता है फिर तो पैचअप हो जाए, जो खिड़ चुकी है फैमिली वो एक हो जाए, सो उदे उपर मोहर लगती भी नजर आई सी। बिल्कुल बिल्कुल जी बिल्कुल, ये जदों बेटा बेटी उन्होंने इतने आए थे उदों जिवें बेटा बेटी इतने आए तो उदों सारे देख के बड़े भावुक होए कि लंबे समय तो बाद बेटा बेटी अपने पिता को जिहड़े मिल रहे थे, एक अहम जिहड़ा उन्होंने लिए टाइम से उन्होंने पिता लिए भी और उन्होंने लिए भी और मुख्यमंत्री जिहड़े बन रहे थे बहुत ज्यादा अहम टाइम से। और दूजी गल यह रही कि उस टाइम जदों मुख्यमंत्री भगवंत सिंह मान बने तो उदों जिहड़ी वाइफ उन्होंने इंद्रजीत कौर जिन्हां दे नाल उन्होंने तलाक हो चुकिया, उन्होंने एक भावुक कर देने वाला जिहड़ा ट्वीट किया जिहदे विच उन्होंने लिखा सीगा कि बेशक असीं जिहड़े आ इकट्ठे नहीं रहिंदे, बेशक असीं इकट्ठे नहीं रहिंदे, पर फिर भी जिहड़ी मैं हमेशा भगवंत सिंह मान की चढ़दी कला वास्ते सलामती वास्ते कहिंदे मैं अरदास करदी रही हां और अरदास करदी
ਰਹਾਂਗੀ। ਇਹ ਜਿਹੜੀ ਗੱਲ ਇੰਦਰਜੀਤ ਕੌਰ ਨੇ ਖਾਸ ਤੌਰ ਤੇ ਜਿਹੜੀ ਹੈ ਇੱਕ ਟਵੀਟ ਦੇ ਰਾਹੀਂ ਜਿਹੜੀ ਕਰਕੇ ਕਹੀ ਸੀ ਕਿ ਭਗਵੰਤ ਸਿੰਘ ਮਾਨ ਦੇ ਨਾਲ ਉਹ ਹਮੇਸ਼ਾ ਭਾਵੁਕਤਾ ਦੇ ਤੌਰ ਤੇ ਜੁੜੇ ਹੋਏ ਨੇ, ਬੇਸ਼ੱਕ ਉਹ ਇਕੱਠੇ ਨਹੀਂ ਰਹਿੰਦੇ, ਬੇਸ਼ੱਕ ਸਾਡਾ ਡਾਇਵੋਰਸ ਜਿਹੜਾ ਉਹ ਹੋ ਚੁੱਕਿਆ, ਪਰ ਫਿਰ ਵੀ ਅਸੀਂ ਮੈਂ ਜਿਹੜਾ ਭਗਵੰਤ ਸਿੰਘ ਮਾਨ ਦੀ ਚੜ੍ਹਦੀ ਕਲਾ ਦੇ ਲਈ, ਭਗਵੰਤ ਸਿੰਘ ਮਾਨ ਦੀ ਸਲਾਮਤੀ ਦੇ ਲਈ ਹਮੇਸ਼ਾ ਜਿਹੜੀ ਉਹ ਕਹਿੰਦੇ ਦੁਆ ਮੰਗੀ ਹੈ ਔਰ ਮੰਗਦੀ ਰਹਾਂਗੀ। ਉਸ ਤੋਂ ਬਾਅਦ ਇਹ ਚਰਚਾਵਾਂ ਜ਼ਰੂਰ ਸੀ ਕਿ ਸ਼ਾਇਦ ਕਿਉਂਕਿ ਪਰਿਵਾਰ ਦੇ ਲਈ, ਭਗਵੰਤ ਸਿੰਘ ਮਾਨ ਦੇ ਲਈ ਇੱਕ ਬੜਾ ਵੱਡਾ ਮੋੜ ਸੀਗਾ ਪੰਜਾਬ ਦੇ ਮੁੱਖ ਮੰਤਰੀ ਉਹ ਬਣੇ, ਤਾਂ ਸ਼ਾਇਦ ਇਸੇ ਭਾਵੁਕਤਾ ਦੇ ਵਿੱਚ ਜੋ ਬੱਚਿਆਂ ਦਾ ਪਿਆਰ ਜਾਗਿਆ, ਜੋ ਵਾਈਫ ਦਾ ਪਿਆਰ ਜਾਗਿਆ, ਤਾਂ ਸ਼ਾਇਦ ਹੋ ਸਕਦਾ ਸੀਗਾ ਕਿ ਇਸ ਰਿਸ਼ਤੇ ਦੇ ਵਿੱਚ ਦੋਵਾਂ ਦੀ ਜਿਹੜੀ ਆ ਵਾਪਸੀ ਹੋ ਸਕਦੀ ਹੈ। ਪਰ ਮੇਰੇ ਖਿਆਲ 'ਚ ਉਹ ਚਰਚਾਵਾਂ ਜਿਹੜੀਆਂ ਸਿਰਫ ਚਰਚਾਵਾਂ ਹੀ ਰਹਿ ਗਈਆਂ, ਤੇ ਉਹਨਾਂ ਚਰਚਾਵਾਂ ਤੋਂ ਬਾਅਦ ਹੁਣ ਇਹ ਵੱਡੀ ਖਬਰ ਆ ਗਈ ਕਿ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਹੁਣ ਵਿਆਹ ਕਰਵਾਉਣ ਜਾ ਰਹੇ ਹੈਗੇ। ਜੀ ਜੀ, ਸਿੱਧੂ ਸਾਹਿਬ ਤੁਸੀਂ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਔਰ ਸੁਖਵਿੰਦਰ ਸਿੰਘ ਸਿੱਧੂ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਕਿ ਕੱਲ ਵਿਆਹ ਸਮਾਗਮ ਹੋਏਗਾ ਚੰਡੀਗੜ੍ਹ ਦੇ ਵਿੱਚ, ਵਿਆਹ ਸਮਾਗਮ ਸਾਦਾ ਹੋਏਗਾ, ਸਿਰਫ ਔਰ ਸਿਰਫ ਪਰਿਵਾਰਕ ਮੈਂਬਰ ਹੀ ਇਸ ਵਿਆਹ ਸਮਾਗਮ ਦੇ ਵਿੱਚ ਪੁੱਜਣਗੇ, ਅਤੇ ਨਾਲ ਹੀ ਨਾਲ ਇਹ ਜਾਣਕਾਰੀ ਦਿੱਤੀ ਕਿ ਡਾਕਟਰ ਗੁਰਪ੍ਰੀਤ ਹੁਣ ਜੀਵਨ ਸਾਥੀ ਹੋਣਗੇ ਭਗਵੰਤ ਸਿੰਘ ਮਾਨ ਦੇ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦਾ ਕਿ ਜਿਨ੍ਹਾਂ ਦੀ ਕਿ ਦੂਸਰੀ ਸ਼ਾਦੀ ਹੋਏਗੀ, ਪਹਿਲੀ ਸ਼ਾਦੀ ਤੋਂ ਦੱਸਿਆ ਕਿ ਦੋ ਬੱਚੇ, ਇੱਕ ਬੇਟਾ ਅਤੇ ਬੇਟੀ ਸੀ, ਅਤੇ ਜਦੋਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਸੀ ਉਹ ਸਪੈਸ਼ਲ ਸੱਦੇ ਉੱਪਰ ਇੱਥੇ ਪਹੁੰਚੇ ਵੀ ਸੀ, ਪੂਰੇ ਸਮਾਗਮ ਦੇ ਵਿੱਚ ਭਗਵੰਤ ਸਿੰਘ ਦੇ ਮਾਨ ਦੇ ਨਾਲ ਬਣੇ ਰਹੇ ਸੀਗੇ, ਅਤੇ ਹੁਣ ਭਾਵੁਕ ਕਿਉਂਕਿ ਹਰ ਰੋਜ਼ ਹੀ ਤਕਰੀਬਨ ਭਾਵੁਕ ਹੁੰਦੇ ਨਜ਼ਰ ਆਉਂਦੇ ਸੀ ਆਪਣੇ ਰਿਸ਼ਤੇ ਨੂੰ ਲੈ ਕੇ ਭਗਵੰਤ ਸਿੰਘ ਮਾਨ, ਅਤੇ ਨਾਲ ਹੀ ਨਾਲ ਇਹਨਾਂ ਦੀ ਹੁਣ ਚਰਚਾ ਇਹ ਵੀ ਕਰਦੇ ਹੋਏ ਨਜ਼ਰ ਆਏ ਨੇ ਕਿ ਉਹਨਾਂ ਦੀ ਮਾਤਾ ਜੀ ਅਤੇ ਉਹਨਾਂ ਦੀ ਸਿਸਟਰ ਦੀ ਇਹ ਹਮੇਸ਼ਾ ਹੀ ਗੱਲ ਕਹਿੰਦੇ ਰਹਿੰਦੇ ਸੀ ਕਿ ਉਹ ਆਪਣਾ ਘਰ ਵਸਾ ਲੈਣ, ਅਤੇ ਦੂਸਰੀ ਖਬਰ ਜੋ ਕਿ ਸੁਖਵਿੰਦਰ ਸਿੰਘ ਸਿੱਧੂ ਦੇ ਵੱਲੋਂ ਸਾਨੂੰ ਜਾਣਕਾਰੀ ਮਿਲੀ ਹੈ, ਇਹ ਗੱਲ ਦੱਸੀ ਗਈ ਕਿ ਮਾਤਾ ਅਤੇ ਉਹਨਾਂ ਦੀ ਸਿਸਟਰ ਨੇ ਹੀ ਮਿਲ ਕੇ ਉਹਨਾਂ ਦੀ ਜੋ ਦੁਲਹਨ ਹੈ ਉਹ ਲੱਭੀ ਹੈ, ਸੋ ਭਾਵ ਕਿ ਇਹਨਾਂ ਦੀ ਉਹ ਲਾੜੀ ਬਣੇਗੀ। ਉਹਨਾਂ ਦੀ ਚੋਣ ਵੀ ਇਹਨਾਂ ਦੀ ਮੰਮੀ ਅਤੇ ਸਿਸਟਰ ਦੇ ਵੱਲੋਂ ਕੀਤੀ ਗਈ ਸੀ। ਅਹਿਮ ਅਤੇ ਵੱਡੀ ਖਬਰ ਸੀਐਮ ਭਗਵੰਤ ਸਿੰਘ ਮਾਨ ਦੇ ਨਾਲ ਜੁੜੀ ਹੋਈ, ਕੱਲ੍ਹ ਸੀਐਮ ਭਗਵੰਤ ਸਿੰਘ ਮਾਨ ਵਿਆਹ ਵੰਦਨ ਦੇ ਵਿੱਚ ਵੰਦਨ ਜਾ ਰਹੇ ਨੇ, ਸੋ ਉਹਨਾਂ ਦੀ ਦੂਸਰੀ ਸ਼ਾਦੀ ਹੋਏਗੀ, ਡਾਕਟਰ ਗੁਰਪ੍ਰੀਤ ਕੌਰ ਉਹਨਾਂ ਦੇ ਜੀਵਨ ਸਾਥੀ ਹੋਣਗੇ, ਪੂਰਾ ਸਮਾਗਮ ਹੈ ਜੋ ਬਿਲਕੁਲ ਸਾਦਾ ਹੋਏਗਾ, ਇਸ ਦੇ ਵਿੱਚ ਕੋਈ ਜ਼ਿਆਦਾ ਜੋ ਕਹੀਏ ਵੀ ਰਿਸ਼ਤੇਦਾਰ ਦਾ ਦੋਸਤ ਨਹੀਂ ਪਹੁੰਚਣਗੇ, ਸਿਰਫ ਔਰ ਸਿਰਫ ਜਿਸ ਤਰ੍ਹਾਂ ਇਹ ਸੂਚਨਾਵਾਂ ਸਾਨੂੰ ਸਾਡੇ ਸੂਤਰਾਂ ਤੋਂ ਮਿਲਣੇ ਜਾਂ ਸੁਖਵਿੰਦਰ ਸਿੰਘ ਸਿੱਧੂ ਨੇ ਸਾਨੂੰ ਇਹ ਗੱਲ ਦੱਸੀ ਹੈ ਕਿ ਸਿਰਫ ਔਰ ਸਿਰਫ ਪਰਿਵਾਰਕ ਮੈਂਬਰ ਹੀ ਇਸ ਵਿਆਹ ਸਮਾਗਮ ਦੇ ਵਿੱਚ ਹੋਣਗੇ। ਪਰ ਦੂਸਰੇ ਪਾਸੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ ਹੋਏ ਸਾਹਮਣੇ ਆਏ ਨੇ ਕਿ ਅਰਵਿੰਦ ਕੇਜਰੀਵਾਲ ਉਚੇਚੇ ਤੌਰ 'ਤੇ ਇਸ ਵਿਆਹ ਸਮਾਗਮ ਦੇ ਵਿੱਚ ਪਰਿਵਾਰ ਸਮੇਤ ਪਹੁੰਚ ਰਹੇ ਨੇ। ਦੱਸ ਦਈਏ ਕਿ ਜਿਵੇਂ 2015 ਦੇ ਵਿੱਚ ਇਹਨਾਂ ਦਾ ਤਲਾਕ ਹੋਇਆ ਸੀ ਆਪਣੀ ਪਹਿਲੀ ਪਤਨੀ ਇੰਦਰਜੀਤ ਕੌਰ ਦੇ ਨਾਲੋਂ, ਪਰ ਭਾਵੁਕ ਤੌਰ 'ਤੇ ਅੱਜ ਵੀ ਉਹਨਾਂ ਦੇ ਨਾਲ ਜੁੜੇ ਹੋਏ ਸੀ। ਸੋ ਦੂਸਰੇ ਪਾਸੇ ਜਦੋਂ ਇਹਨਾਂ ਦੀ ਜਿੱਤ ਹੋਈ ਸੀ, ਸਰਕਾਰ ਬਣੀ ਸੀ, ਇੰਦਰਜੀਤ ਕੌਰ ਦੇ ਵੱਲੋਂ ਵੀ ਬੜੇ ਭਾਵੁਕ ਟਵੀਟ ਕੀਤੇ ਗਏ ਸੀ ਜਿਸ ਦੇ ਵਿੱਚ ਚੜ੍ਹਦੀ ਕਲਾ ਦੀ ਗੱਲ ਕੀਤੀ ਗਈ ਸੀ, ਜਿਵੇਂ ਕਿ ਸਿੱਧੂ ਸਾਹਿਬ ਨੇ ਵੀ ਦੱਸਿਆ। ਸੋ ਅਕਸਰ ਸੀਐਮ ਭਗਵੰਤ ਸਿੰਘ ਮਾਨ ਵੀ ਭਾਵੇਂ ਕਿ ਲੰਮਾ ਟਾਈਮ ਹੋ ਚੁੱਕਿਆ ਤਲਾਕ ਹੋਏ ਨੂੰ, ਲੇਕਿਨ ਜਦੋਂ ਉਹਨਾਂ ਦੀ ਜਿੱਤ ਹੋਈ, ਸਰਕਾਰ ਬਣੀ, ਆਪਣੇ ਪਰਿਵਾਰ ਨੂੰ ਨਹੀਂ ਭੁੱਲੇ, ਭਾਵੇਂ ਕਿ ਪਰਿਵਾਰ ਦੇ ਨਾਲ ਤਲਾਕ ਹੋ ਚੁੱਕਿਆ, ਕਾਨੂੰਨੀ ਤੌਰ 'ਤੇ ਪਰਿਵਾਰ ਵੱਖ ਹੋ ਚੁੱਕੇ ਨੇ ਵਾਈਫ, ਲੇਕਿਨ ਆਪਣੇ ਬੱਚਿਆਂ ਨੂੰ ਸਮਾਗਮ ਦੇ ਵਿੱਚ ਸੱਦਾ ਦਿੱਤਾ, ਬੱਚੇ ਅਬਰੋਡ ਜੋ ਰਹਿੰਦੇ ਨੇ ਉਹ ਵੀ ਵਾਪਸ ਆਏ ਪੰਜਾਬ ਦੇ ਵਿੱਚ, ਸਮਾਗਮ ਦੇ ਵਿੱਚ ਹਿੱਸਾ ਲਿਆ। ਅਤੇ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਭਗਵੰਤ ਸਿੰਘ ਮਾਨ ਲਗਾਤਾਰ ਆਪਣੇ ਪਰਿਵਾਰਕ ਮੈਂਬਰਾਂ ਦੇ ਬਾਰੇ ਗੱਲਬਾਤ ਕਰਦੇ ਨਜ਼ਰ ਆਉਂਦੇ, ਆਪਣੀ ਪਤਨੀ ਬਾਰੇ ਗੱਲ ਕਰਦੇ ਆਉਂਦੇ ਨੇ, ਆਪਣੇ ਬੱਚਿਆਂ ਬਾਰੇ ਗੱਲ ਕਰਦੇ ਸਾਹਮਣੇ ਆਉਂਦੇ ਨੇ, ਅਤੇ ਬੜੀ ਭਾਵੁਕਤਾ ਦੇ ਨਾਲ ਕਹਿੰਦੇ ਨੇ ਕਿ ਉਹਨਾਂ ਦੀ ਪਤਨੀ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਇੱਕ ਚੀਜ਼ ਚੁਣਨੀ ਪਏਗੀ, ਜਾਂ ਰਾਜਨੀਤੀ ਜਾਂ ਫਿਰ ਪਰਿਵਾਰ, ਲੇਕਿਨ ਉਹ ਕਹਿੰਦੇ ਵੀ ਪੰਜਾਬ ਨੂੰ ਤਰਜੀਹ ਦਿੰਦੇ ਹੋਏ ਉਹਨਾਂ ਨੇ ਪੰਜਾਬ ਦੇ ਲਈ, ਪੰਜਾਬੀਅਤ ਦੇ ਭਲੇ ਦੀ ਆਪਣਾ ਪਰਿਵਾਰ ਤੱਕ ਵਾਰ ਦਿੱਤਾ। ਤਾਂ ਵੱਖ ਵੱਖ ਸਮੇਂ ਦੇ ਉੱਪਰ ਤੁਸੀਂ ਇਹ ਸਪੀਚ ਦੇਖਦੇ ਹੋ ਜਿਸ ਦੇ ਵਿੱਚ ਬੜੇ ਭਾਵੁਕ ਹੁੰਦੇ ਹੋਏ ਨਜ਼ਰ ਆਉਂਦੇ ਸੀ, ਲੇਕਿਨ ਹੁਣ ਪਰਿਵਾਰ ਵੱਲੋਂ ਇਹ ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਉਹਨਾਂ ਦੀ ਮਾਤਾ ਜੀ ਉੱਤੇ ਉਹਨਾਂ ਦੀ ਸਿਸਟਰ ਦੇ ਵੱਲੋਂ ਉਹਨਾਂ ਦੇ ਲਈ ਦੁਲਹਨ ਲੱਭ ਲਈ ਹੈ, ਕੱਲ੍ਹ ਡਾਕਟਰ ਗੁਰਪ੍ਰੀਤ ਉਹਨਾਂ ਦੇ ਨਵੇਂ ਜੀਵਨ ਸਾਥੀ ਬਣਨਗੇ, ਕੱਲ੍ਹ ਚੰਡੀਗੜ੍ਹ ਦੇ ਵਿੱਚ ਵਿਆਹ ਸਮਾਗਮ ਹੋਏਗਾ, ਲੇਕਿਨ ਵਿਆਹ ਸਮਾਗਮ ਬੜਾ ਹੀ ਸਾਦਾ ਹੋਏਗਾ। ਵਿਆਹ ਸਮਾਗਮ ਦੇ ਵਿੱਚ ਸਿਰਫ ਔਰ ਸਿਰਫ ਪਰਿਵਾਰਕ ਮੈਂਬਰ ਹੀ ਸ਼ਿਰਕਤ ਕਰਨਗੇ, ਬਟ ਅਰਵਿੰਦ ਕੇਜਰੀਵਾਲ ਜੋ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ, ਉਹ ਪਰਿਵਾਰ ਸਮੇਤ ਇਸ ਸਮਾਗਮ ਦੇ ਵਿੱਚ ਪੁੱਜਣਗੇ। ਦੱਸ ਦਈਏ ਕਿ ਅੱਜ ਭਾਵੇਂ ਕਿ ਢੋਲ ਢਮੱਕੇ ਭਗਵੰਤ ਸਿੰਘ ਮਾਨ ਦੇ ਘਰ ਦੇ ਵਿੱਚ ਗੂੰਜੇ ਨੇ, ਸ਼ਹਿਨਾਈਆਂ ਵੀ ਅੱਜ ਗੂੰਜਣਗੀਆਂ, ਲੇਕਿਨ ਜੇਕਰ ਪੂਰੇ ਓਵਰਆਲ ਸਮਾਗਮ ਦੀ ਗੱਲ ਕਰੀਏ ਤਾਂ ਵਿਆਹ ਸਮਾਗਮ ਬਹੁਤ ਹੀ ਸਾਦਾ ਹੋਏਗਾ, ਅਤੇ ਸਿਰਫ ਔਰ ਸਿਰਫ ਪਰਿਵਾਰਕ ਮੈਂਬਰ ਹੀ ਇਸ
ਵਿਆਹ ਸਮਾਗਮ ਦੇ ਵਿੱਚ ਪੁੱਜਣਗੇ। ਸੋ ਜ਼ਿਆਦਾ ਅਪਡੇਟ ਦੇ ਲਈ ਤੁਸੀਂ ਬਣੇ ਰਹੋ ਰੋਜ਼ਾਨਾ ਲੋਕਨਾ ਟੀਵੀ ਦੇ।